to my channel. So today is lesson number 4. We're gonna be doing row number 4 of Ura Ada. It has again 5 letters. So ਅੱਜ ਦਾ ਜਿਹੜਾ ਲੈਸਨ ਆ ਥੋੜਾ ਜਿਹਾ ਪਹਿਲੇ ਲੈਸਨਸ ਨਾਲੋਂ ਡਿਫਰੈਂਟ ਹੈਗੀਆਂ ਸਾਊਂਡਸ। ਸੋ ਮੈਂ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਜਿਹੜੀਆਂ ਅਸੀਂ ਅੱਜ ਸਾਊਂਡਸ ਕਰਾਂਗੇ ਰੋ ਨੰਬਰ 4 ਦੀਆਂ ਥੋੜ੍ਹੀਆਂ ਜਿਹੀਆਂ ਹਾਰਡ ਸਾਊਂਡਸ ਨੇ ਤੇ ਜਦੋਂ ਤੁਸੀਂ ਇਹਨਾਂ ਨੂੰ ਬੋਲੋਗੇ your tongue will touch your hard palate. Alright, so ਅਸੀਂ ਹੁਣ ਤੱਕ ਫਟਾਫਟ ਰਿਵਿਊ ਕਰਾਂਗੇ ਕਿ ਅਸੀਂ ਕਿਹੜੇ ਲੈਟਰਸ ਕਰ ਚੁੱਕੇ ਹਾਂ। ਪਹਿਲੇ 15 ਲੈਟਰਸ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਕੱਗਾ ਚੱਚਾ ਛੱਛਾ ਜੱਜਾ ਚੱਜਾ ਆਈਆਂ। ਤੇ ਅੱਜ ਅਸੀਂ ਲੈਟਰ ਨੰਬਰ ਰੋ ਨੰਬਰ 4 ਸ਼ੁਰੂ ਕਰਾਂਗੇ ਤੇ ਉਹਦਾ ਪਹਿਲਾ ਜਿਹੜਾ ਲੈਟਰ ਹੈਗਾ today's lesson number 4 and first letter of row number 4 is tenka. Tenka sound ਇਹਦੀ ਹੈਗੀ ਆ T sound. Alright, so sound is T sound. So ਜੇ ਅਸੀਂ tenka ਬਣਾਉਣਾ ਵੀ ਆ tenka. It's very easy. Tenka. ये मेरा थोड़ा सही नहीं draw है. I can redraw this. Tenka. Tenka with T sound. So ये थोड़े ਜਿਹੇ hard sounds ने. तो जो मैं ਤੁਹਾਨੂੰ ਪਹਿਲਾਂ explain ਕੀਤਾ. Your tongue will touch your hard palate. Okay, ਉੱਤੇ touch ਕਰਕੇ ਫਿਰ ਬੋਲਾਂਗੇ tenka. The letter that comes after tenka is tatta. Again, it's a hard sound. Tatta. Tatta. ਤੇ ਇਹਦੀ ਜਿਹੜੀ ਸਾਊਂਡ ਹੈ ਜਿੱਦਾਂ ਅਸੀਂ ਪਹਿਲਾਂ ਸਾਊਂਡਸ ਡਿਫਰੈਂਸ ਕੀਤੀਆਂ ਸੀ ਵਿਦ ਜਿਵੇਂ ਕੱਕਾ ਖੱਖਾ ਕੇ ਸਾਊਂਡ ਕੇ H ਸਾਊਂਡ। ਸੋ ਇਦਾਂ ਹੀ ਜਿਹੜੀ ਟੈਂਕੇ ਦੀ ਸਾਊਂਡ ਹੈਗੀ ਆ ਜਿਵੇਂ ਟੈਂਕੇ ਦੀ ਸਾਊਂਡ ਇਜ਼ T ਸਾਊਂਡ ਤੇ ਜਿਹੜਾ ਠੱਠਾ ਉਹਦੀ ਸਾਊਂਡ ਹੈਗੀ TH ਸਾਊਂਡ। ਤੇ ਇਹਨੂੰ ਬਣਾਉਣਾ ਕਿੱਦਾਂ ਠੱਠਾ ਠਾ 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 that's how you say it ਠੱਠਾ ਤੇ ਇਹਦੀ ਸਾਊਂਡ ਹੈਗੀ TH ਸਾਊਂਡ। ਪਹਿਲਾਂ ਅਸੀਂ ਕੀਤਾ ਸੀ ਟੈਂਕਾ ਹੁਣ ਠੱਠਾ ਡੱਡਾ So letter number 3 of row number 4 is dadda. ਤੇ ਇਹਦੀ ਜਿਹੜੀ ਸਾਊਂਡ ਹੈਗੀ ਆ D ਸਾਊਂਡ। ਤੁਸੀਂ ਬਣਾਉਣਾ ਕਿੱਦਾਂ ਡੱਡਾ ਡੱਡਾ। ਆਈ ਹੋਪ ਤੁਹਾਡੇ ਕੋਲੇ ਪੇਪਰ ਐਂਡ ਪੈਨਸਿਲ ਹੈਗੀ ਆ ਤੁਸੀਂ ਨਾਲ ਪ੍ਰੈਕਟਿਸ ਕਰ ਰਹੇ ਹੋ ਡੱਡਾ ਡੱਡਾ। So letter number 4 of row number 4 is tadda. Tadda. So ਇਹਦੀ ਸਾਊਂਡ ਮੈਨੂੰ ਲੱਗਦਾ ਹੁਣ ਤੱਕ ਤਾਂ ਪਤਾ ਲੱਗ ਗਿਆ ਹੋਣਾ ਕੀ ਡਿਫਰੈਂਸ ਆ ਹਨਾ ਡੱਡੇ ਤੇ ਢੱਡੇ ਦਾ। it has DH ਸਾਊਂਡ ਜਿੱਦਾਂ ਅਸੀਂ ਪਹਿਲੇ ਲੈਟਰਸ ਦੇ ਵਿੱਚ ਕੀਤੀ ਹੈ ਟੈਂਕੇ ਠੱਠੇ ਦੇ ਵਿੱਚ ਡਿਫਰੈਂਸ ਸੀਗਾ। ਹੁਣ ਇਦਾਂ ਹੀ ਡਿਫਰੈਂਸ ਡੱਡੇ ਤੇ ਢੱਡੇ ਦੇ ਵਿੱਚ ਆ। ਡੱਡਾ ਵਾਸ D ਸਾਊਂਡ this is DH ਸਾਊਂਡ। so ਡੱਡਾ ਟੱਡਾ so this is tadda. Letter that comes after dadda is tadda and it has DH sound. ਤੇ ਹੁਣ ਅਸੀਂ ਇਸ ਰੋ ਦਾ ਅਖੀਰਲਾ ਲੈਟਰ ਕਰਾਂਗੇ ਅਖੀਰਲਾ ਅੱਖਰ ਬਣਾਵਾਂਗੇ। The letter that comes after tadda is nana. The letter that comes after tadda is nana. So letter number 5 is nana. ਇਹ ਥੋੜਾ ਜਿਹਾ ਡਰਾ ਕਰਨਾ ਟ੍ਰਿਕੀ ਹੈ ਨਾ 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 ਨਾ। ਤੇ ਇਹਦੀ ਜਿਹੜੀ ਸਾਊਂਡ ਹੈਗੀ ਆ it's again a nasal sound. Sorry ਮੈਂ ਕਿਹਾ ਸੀ parentheses ਦੇ ਵਿੱਚ ਸਾਊਂਡ ਪਾਉਂਗੀ sorry। Sound of nana is nana
NHA sound. It's your nasal sound, all right? So you draw कितना करना? इतना करके, then a line. Again this. Na na. All right? So with this letter, we have concluded the whole row. So it's tanka, tatta, dadda, tadda, nana. All right, thank you. ਅੱਜ ਅਸੀਂ ਊੜੇ ਆੜੇ ਦੀ ਪਹਿਲੀ ਇਹ 4 ਰੋਜ਼ ਫਿਨਿਸ਼ ਕਰ ਚੁੱਕੇ ਹਾਂ। ਜੇ ਹਜੇ ਤੱਕ ਤੁਸੀਂ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਤਰ੍ਹਾਂ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਜਿੰਨੀਆਂ ਵੀ ਵੀਡੀਓਜ਼ ਹੋਣਗੀਆਂ ਤੁਹਾਨੂੰ ਉਹਨਾਂ ਦੀ ਨੋਟੀਫਿਕੇਸ਼ਨ ਆ ਜੂਗੀ ਤੇ ਤੁਸੀਂ ਉਹਨਾਂ ਨੂੰ ਫੋਲੋ ਕਰ ਸਕਦੇ ਹੋ। ਅਤੇ ਜੇ ਤੁਸੀਂ ਪੰਜਾਬੀ ਸਿੱਖਣਾ ਚਾਹੁੰਦੇ ਹੋ ਤਾਂ ਘਰੇ ਬੈਠੇ ਪੰਜਾਬੀ ਸਿੱਖ ਸਕਦੇ ਹੋ। ਧੰਨਵਾਦ।